हेलो जी, सत श्री अकाल। किवें हो जी तुसी सारे? आई होप तुसी सारे ठीक होवोंगे। मैं भी ठीक हाँ जी। स्वागत करदी हाँ जी तुहाडा पंजाबी वाट फैमिली विच। अज दे ब्लॉग दी जी आपां शुरुआत करन लगे हाँ लंच टाइम तो, क्योंकि हुण देखो दिन काफ़ी वड्डे हो गए। फिर दिन वड्डिया करके दुपहरे हल्की फुल्की जी भुख लगती है। आया एक्सट्रा चीज़ा खाण नाल जी उस तरह फिर भुख मिटदी नहीं हैगी, है ना। नाले फिर ऊंक तलिया फलिया आपां नूं बिगाड़ करता है। इस करके मैं सोचा मैं कहा हुण थोड़ा जिहा भी एक एक परौंठा जां एक एक फुलका ही दुपहरे लंच टाइम च कोशिश करिया करूँ भी बना सकां। लो जी इत्थे बनाउण लगे आ खा लूण मिर्च वाले परौंठे। अज युवराज नूं कल युवराज ते मेरे ते पै गई उहदे डैडी तों डांट। ਉਹਨੇ ਨਾ ਮੈਗੀ ਦਾ ਪੈਕਟ ਦੇ ਲਿਆ, ਕਹਿੰਦਾ ਰੋਜ਼ ਯੁਵਰਾਜ ਨੂੰ ਮੈਗੀ ਉਹ ਫਰਾਈ ਕਰਕੇ ਬਣਾ ਬਣਾ ਕੇ। ਮੈਂ ਕਿਹਾ ਮੈਂ ਕੀ ਕਰਾਂ ਜੇ ਪਰੌਂਠੇ ਖਾਂਦਾ ਨਹੀਂ, ਕਹਿੰਦਾ ਅੱਜ ਪਰੌਂਠੇ ਬਣਾ ਕੇ ਰੱਖੀ ਨਹੀਂ ਖਾਊਗਾ ਮੈਂ ਦੇਖੂੰਗੀ। ਹੁਣ ਮੈਂ ਅਗਲੇ ਪਰੌਂਠੇ ਬਣਾ ਰਹੀ ਹਾਂ। ਉਹ ਕਹਿ ਗਿਆ ਸਿੰਪਲ ਸਿੰਪਲੇ ਬਣਾ ਲਓ ਵੀ ਆਲੂ ਉਲੂ ਵਾਲੇ ਨਹੀਂ ਖਾਣੇ ਹੈਗੇ, ਕਿਉਂਕਿ ਨਾਸ਼ਤਾ ਦੇਖੋ ਜੀ ਇੱਕ ਵਾਰ ਸਕੂਲ 'ਚ ਕਰਿਆ ਹੁੰਦਾ ਬੱਚੇ ਨੇ, ਹੈ ਨਾ। ਫਿਰ ਕਹਿੰਦਾ ਵੀ ਚਾਹ ਨਾ ਵਸੇ ਇੱਕ ਲੂਣ ਮਿਰਚ ਵਾਲਾ ਪਰੌਂਠਾ ਦੁੱਧ ਚਾਹ ਨਾ ਵੀ ਲੈ ਲੂੰਗਾ। ਮੈਂ ਕਿਹਾ ਮੈਂ ਬਣਾ ਕੇ ਰੱਖ ਦੂੰ, ਆਉਣ ਵਾਲੇ ਹੀ ਆ ਬਸ 2-4 ਮਿੰਟ 'ਚ। ਜੇ ਮੈਂ ਕਹੂੰਗੀ ਆਏ ਤਾਂ ਬਣਾਉਣੀ, ਫਿਰ ਉਹਨੂੰ ਫਿਰ ਕਹਿ ਦੇਣਾ ਰਹਿਣ ਦਿਓ ਉਹਨੂੰ। ਇਸ ਕਰਕੇ ਮੈਂ ਕਿਹਾ ਚੱਲ ਹੁਣ ਬਣਾ ਲੈਂਦੀ ਹਾਂ, ਵਿੱਚ ਮੰਮੀ ਅਤੇ ਮੈਂ ਲੈ ਲਵਾਂਗੀ ਠੀਕ ਹੈ, ਅਤੇ ਇੱਕ ਬਣਾ ਦੂੰਗੀ ਯੁਵਰਾਜ ਨੂੰ। ਅਤੇ ਗੱਲ ਮੇਰਾ ਉਸੇ ਤਰ੍ਹਾਂ ਇਹ ਜੀ, ਪਤਾ ਨਹੀਂ ਕੀ ਇਨਫੈਕਸ਼ਨ ਹੋਈ ਹੋਈ, ਗੱਲ ਪੂਰੀ ਤਰ੍ਹਾਂ ਠੀਕ ਨਹੀਂ ਹੈ। ਆਵਾਜ਼ ਵੀ ਹੋ ਰਹੀ ਭਾਰੀਪਣ ਜਿਹਾ ਆਈ ਜਾਂਦਾ ਹੈ। ਮੈਨੂੰ ਤਾਂ ਬੋਲਣ 'ਚ ਲੱਗਦਾ ਹੈ, ਤੁਹਾਨੂੰ ਪਤਾ ਨਹੀਂ ਲੱਗਦਾ ਹੋਊ, ਤੁਹਾਨੂੰ ਵੀ ਅਜੀਬ ਜਿਹੀ ਆਵਾਜ਼ ਆ ਗਈ। ਪਰ ਤਾਜ਼ੇ ਤਾਜ਼ੇ ਪਰੌਂਠੇ ਲੱਗਦੇ ਬਹੁਤ ਟੇਸਟੀ ਨੇ ਜੀ, ਜੇ ਆਪਾਂ ਲੂਣ ਮਿਰਚ ਵਾਲੇ ਜਿਹੜੇ ਬਣਾ ਕੇ ਖਾਂਦੇ ਹਾਂ ਨਾ ਚਾਹ ਨਾਲ। ਅੱਗੇ ਟਿਫਨ 'ਚ ਅਸੀਂ ਤਾਂ ਲੈ ਕੇ ਪਰੌਂਠੇ ਜਾਂਦੇ ਹੁੰਦੇ ਸੀ, ਬਹੁਤ ਸਵਾਦ ਲੱਗਦੇ ਹੁੰਦੇ ਸੀ। ਹੁਣ ਕਿੱਥੇ ਅਗਲੀਆਂ ਗੱਲਾਂ ਨੇ ਜੀ, ਹੁਣ ਤਾਂ ਬੱਚੇ ਸੈਂਡਵਿਚ ਦੇ ਦਿਓ, ਮੰਮਾ ਪੈਟੀ ਦੇ ਦਿਓ, ਇਹੋ ਜਿਹਾ ਕੁਛ ਲੈ ਕੇ ਜਾਂਦੇ ਆ। ਚਲੋ ਜੀ ਮੈਂ ਬਣਾ ਲਾ ਪਰੌਂਠੇ, ਉਦੋਂ ਬਾਅਦ ਵਿੱਚ ਮਿਲਦੇ ਹਾਂ। ਹੁਣ ਤਾਂ ਜੀ ਬੱਚਿਆਂ ਨੂੰ ਅਲੱਗ ਅਲੱਗ ਤਰ੍ਹਾਂ ਦੇ ਖਾਣੇ ਚਾਹੀਦੇ ਨੇ, ਫਾਸਟ ਫੂਡ ਚਾਹੀਦਾ। ਹੁਣ ਤਾਂ ਇੰਨੇ ਫਾਸਟ ਫੂਡ 'ਤੇ ਬੱਚੇ ਗਿੱਜ ਗਏ ਨਾ, ਘਰ ਦੀ ਸਿੰਪਲ ਰੋਟੀ ਖਾਣਾ ਤਾਂ ਪਸੰਦ ਹੀ ਨਹੀਂ ਕਰਦੇ ਹੈਗੇ। ਘਰ ਦੀ ਸਿੰਪਲ ਰੋਟੀ ਤਾਂ ਕਹਿਣਗੇ ਸਿੰਪਲ ਰੋਟੀ ਉਹ ਖਾਈ ਜਾਈਏ, ਮੰਮਾ ਸਕੂਲ 'ਚ ਵੀ ਰੋਟੀ ਖਾ ਕੇ ਆਏ, ਘਰ ਆ ਕੇ ਵੀ ਰੋਟੀ ਖਾਈਏ। ਦੇਖ ਲਓ ਹੁਣ ਪਹਿਲਾਂ ਵਾਲੀਆਂ ਗੱਲਾਂ ਨਹੀਂ ਰਹੀਆਂ ਜੀ, ਨਾ ਹੀ ਉਹ ਟਾਈਮ ਰਿਹਾ ਵੀ ਬੱਚਿਆਂ ਦੀਆਂ ਬਸ ਵੀ ਅੱਗੇ ਕਿੰਨੇ ਕਿੰਨੇ ਬੱਚੇ ਇੱਕ ਸਾਥ ਪਲ ਜਾਂਦੇ ਸੀ, ਭੋਰਾ ਪਤਾ ਵੀ ਨਹੀਂ ਸੀ ਲੱਗਦਾ। ਹੋ ਗਈ ਸੈਕਸ਼ਨ ਚੇਂਜ ਪੁੱਤ? ਕਿੰਨਾ ਖੁਸ਼ ਆ? ਠੀਕ ਆ, ਵਧੀਆ ਦੋਸਤਾਂ ਕੋ ਆ ਗਿਆ, ਖੁਸ਼ ਤਾਂ ਹੈਗਾ ਹੀ ਆ, ਹੈ ਨਾ। ਕੱਪੜੇ ਕੱਪੜੇ ਆ ਗੇਟ ਪਿੱਛੇ ਨੇ, ਅਤੇ ਆਹ ਲੈ ਟੀ ਸ਼ਰਟ ਆ ਲੈ ਲਾ। ਇੱਥੇ ਯੁਵਰਾਜ ਜੀ ਸਕੂਲੋਂ ਆ ਗਿਆ ਸੀਗਾ, ਮੈਂ ਉਹਨੂੰ ਲੰਚ ਕਰਾਤਾ ਸੀਗਾ। ਵੈਸੇ ਪਹਿਲਾਂ ਹੀ ਉਹ ਆਨਾਤਾਨੀ ਜੀ ਕਰਦਾ ਸੀ, ਬਾਅਦ ਵਿੱਚ ਉਹਨੂੰ ਪਰਾਂਠਾ ਪਸੰਦ ਆਇਆ ਦੁੱਧ ਨਾਲ ਖਾਣ ਨੂੰ। ਅਤੇ ਹੁਣ ਮੈਂ ਲੱਗੀ ਸੀ ਆ, ਸ਼ਾਮ 4 ਵਜੇ ਦਾ ਟਾਈਮ ਸੀਗਾ ਜੀ, ਮੈਂ ਬਣਾਉਣ ਲੱਗੀ ਹਾਂ ਅੱਜ ਪਨੀਰ ਦੀ ਭੁਰਜੀ। ਕੁਝ ਮੇਰੇ ਤਰੀ ਵਾਲੀ ਸਬਜ਼ੀ ਪਈ ਸੀ ਜੀ, ਕਾਲੇ ਚਨੇ ਬਣਾਏ ਸੀ ਹਾਂਜੀ ਮੈਂ ਕੱਲ੍ਹ ਸ਼ਾਮ ਨੂੰ। ਅਤੇ ਜੇ ਸਬਜ਼ੀ ਇੱਦਾਂ ਬਚ ਜਾਂਦੀ ਹੈ ਮੈਂ ਵੇਸਟ ਨਹੀਂ ਕਰਦੀ ਹੈਗੀ ਜੀ। ਦੇਖੋ ਇੱਕ ਤਾਂ ਮੌਸਮ ਠੀਕ ਆ, ਹਜੇ ਇੰਨੀ ਜ਼ਿਆਦਾ ਗਰਮੀ ਨਹੀਂ ਹੈਗੀ, ਫਿਰ ਅਸੀਂ ਉਹ ਜੂਸ 'ਚ ਲੈ ਲੈਂਦੇ ਹਾਂ। ਨਾਲ ਬਣਾ ਲਈ ਸੀ ਮੈਂ ਪਨੀਰ ਦੀ ਭੁਰਜੀ, ਕਿਉਂਕਿ ਗੁਰਦੀਪ ਅਤੇ ਯੁਵਰਾਜ ਨੂੰ ਤਾਂ ਫਿਰ ਫਰੈਸ਼ ਹੁੰਦੀ ਹੈ, ਇਹ ਹੁੰਦਾ ਹੈ ਵੀ ਉਹਨਾਂ ਨੇ ਟਿਫਨ 'ਚ ਲਿਜਾਣੀ ਹੈ ਨਾ, ਉਹ ਤਾਂ ਮੈਨੂੰ ਬਣਾਉਣੀ ਹੋ ਪੈਂਦੀ ਹੈ। ਤਾਜ਼ੀ ਸਬਜ਼ੀ ਡੇਲੀ ਮੈਂ ਬਣਾਉਂਦੀ ਜ਼ਰੂਰ ਹਾਂ, ਪਰ ਕਈ ਵਾਰ ਜੀ ਬਚ ਜਾਂਦੀ ਹੈ ਵੀ ਉਹ ਵੇਸਟ ਨਹੀਂ ਕਰਦੇ, ਵਿੱਚ ਰਲਾ ਮਿਲਾ ਕੇ ਐਕਸਟਰਾ ਖਾ ਲੈਂਦੇ ਹਾਂ। ਕਿਉਂਕਿ ਤਰੀ ਵਾਲੀ ਦੇਖੋ ਸਬਜ਼ੀ ਨਾਲ ਸੁੱਕੀ ਸਬਜ਼ੀ ਦਾ ਵਧੀਆ ਲੱਗਦੀ ਹੈ ਖਾਣ ਨੂੰ ਵੈਸੇ ਵੀ ਨੋਰਮਲੀ। ਅਤੇ ਆ ਪਿਆਜ਼ ਭੁੰਨਣੇ ਧਰ ਕੇ ਕੋਲੇ ਮੈਂ ਪਨੀਰ ਨੂੰ ਮੈਸ ਕਰ ਲਿਆ ਸੀਗਾ, ਪਹਿਲਾਂ ਮੇਰਾ ਜਮਾਇਆ ਹੋਇਆ ਸੀ ਜੀ ਪਨੀਰ। ਪਹਿਲਾਂ ਮੈਨੂੰ ਸਲਾਹ ਸੀਗੀ ਮੈਂ ਸ਼ਾਹੀ ਪਨੀਰ ਵਗੈਰਾ ਬਣਾਊਂਗੀ, ਫਿਰ ਮੈਂ ਕਿਹਾ ਉਹ ਯੁਵਰਾਜ ਨੇ ਨਹੀਂ ਖਾਣਾ। ਹੁਣ ਹਲਕਾ ਫੁਲਕਾ ਇਹ ਪਨੀਰ ਦੀ ਭੁਰਜੀ ਜਿਹੜੀ ਇਸ ਤਰ੍ਹਾਂ ਬਣਾਉਣੀ ਹੈ, ਇਹ ਖਾ ਲੈਂਦਾ ਉਹ ਵੀ ਵਿੱਚੋਂ ਪਨੀਰ ਚੁਗ ਚੁਗ ਕੇ, ਵਿੱਚੋਂ ਚੁਗ ਚੁਗ ਕੇ ਨਾ, ਸੋਰੀ ਪਨੀਰ ਨਹੀਂ ਪਿਆਜ਼, ਪਿਆਜ਼ ਚੁਗ ਚੁਗ ਕੇ ਵਿੱਚੋਂ ਖਾ ਲੈਂਦਾ ਹੈ, ਅਤੇ ਪਨੀਰ ਪਨੀਰ ਛੱਡ ਦਿੰਦਾ ਹੈ, ਇੰਨੀ ਇਹਦੀ ਆਦਤ ਹੈ ਇਹ। ਲਓ ਜੀ ਪਨੀਰ ਦੀ ਭੁਰਜੀ ਨੂੰ ਤਾਂ ਤੁਹਾਨੂੰ ਪਤਾ ਹੀ ਹੈ ਟਾਈਮ ਬਹੁਤਾ ਲੱਗਦਾ ਨਹੀਂ ਹੈਗਾ, ਬਿੰਦ 'ਚ ਹੀ ਬਣ ਜਾਂਦੀ ਹੈ। ਤਾਂ ਪਨੀਰ ਦੀ ਭੁਰਜੀ ਮੇਰੀ ਬਣ ਕੇ ਹੋ ਗਈ ਇੱਥੇ ਤਿਆਰ, ਅਤੇ ਕੋਲੇ ਮੈਂ ਹੁਣ ਗੁੰਨ ਲੂੰਗੀ ਆਟਾ। ਫਿਰ ਆਟਾ ਮੈਨੂੰ ਇਹ ਹੁੰਦਾ ਵੀ ਰੈਸਟ ਮਿਲ ਜੂਗੀ ਜਾਨੂੰ, ਆਟਾ ਮੈਂ ਆਪਣਾ ਇਕੱਠਾ ਕਰਕੇ ਛੱਡ ਦੂੰਗੀ। ਉਸ ਤੋਂ ਬਾਅਦ ਮੈਂ ਲੱਗਣਾ ਸੀਗਾ ਪ੍ਰੈਸ ਕਰਨ, ਕਿਉਂਕਿ ਪ੍ਰੈਸ ਵਾਲੇ ਕੱਪੜੇ ਵੀ ਹੁਣ ਉਹੀ ਰੂਟੀਨ ਸ਼ੁਰੂ ਹੋ ਗਈ, ਯੂਨੀਫਾਰਮ ਹੋ ਜਾਂਦੀ ਹੈ ਜੀ। ਗੁਰਦੀਪ ਦੀਆਂ ਆਇਆ ਸਰਦੀਆਂ 'ਚ ਜੈਕਟ ਵਗੈਰਾ ਜ਼ਿਆਦਾ ਪਾਉਂਦੇ ਸੀ, ਟੀ ਸ਼ਰਟਾਂ ਤਾਂ ਪ੍ਰੈਸ ਘੱਟ ਹੁੰਦੀ ਸੀ, ਹੁਣ ਇਹ ਮੌਸਮ 'ਚ ਸ਼ਰਟ ਵਗੈਰਾ ਜ਼ਿਆਦਾ ਪੈਂਦੀ ਹੈ ਜੀ, ਫਿਰ ਪ੍ਰੈਸ ਤੁਹਾਨੂੰ ਪਤਾ ਹੀ ਹੈ ਨੋਰਮਲੀ ਹੋਣੀ ਹੋਣੀ ਆ। ਇਸ ਕਰਕੇ ਹੁਣ ਇਸ ਤੋਂ ਬਾਅਦ ਮੈਂ ਕਰੂੰਗੀ ਪ੍ਰੈਸ। ਇੱਥੇ ਮੈਂ ਕਰਨ ਲੱਗੀ ਸੀਗੀ ਜੀ ਪ੍ਰੈਸ। ਪ੍ਰੈਸ ਕਰਨ ਤੋਂ ਪਹਿਲਾਂ ਮੈਨੂੰ ਯਾਦ ਆ ਗਿਆ ਵੀ ਆਹ ਕੁਲਦੀਪ ਲੈ ਕੇ ਆਏ ਸੀਗੇ, ਹੈ ਨਾ, ਨਵੀਂ ਸ਼ਰਟ। ਮੈਂ ਕਿਹਾ ਬਟਨ ਪੱਕੇ ਕਰ ਦੇਵਾਂ, ਕਿਉਂਕਿ ਜੀ ਬਟਨ ਦੇਖੋ ਜੇ ਨਾ ਪੱਕੇ ਕਰੀਏ ਨਾ ਫਿਰ ਖੋਏ ਜਾਂਦੇ ਨੇ ਜੀ, ਕੋਈ ਕਿੱਧਰ ਨੂੰ ਚੱਲ ਜਾਂਦਾ ਕੋਈ ਇੱਧਰ ਨੂੰ।
ਮਸ਼ੀਨ 'ਚ ਵੀ ਰੁੱਟ ਕੇ ਗਿਰ ਜਾਂਦਾ, ਜਮੇ ਕੱਚੇ ਜਿਹੇ ਲਾਏ ਹੁੰਦੇ ਨੇ, ਫਿਰ ਮੈਂ ਕਿਹਾ ਲੱਭਣੇ ਨਾਲ ਦੇ ਮਿਲਣੇ ਵੀ ਮੁਸ਼ਕਿਲ ਹੋ ਜਾਂਦੇ ਨੇ, ਫਿਰ ਸਾਰਾ ਸੈੱਟ ਹੀ ਚੇਂਜ ਕਰਨਾ ਪੈਂਦਾ ਜੇ ਖੋਲ੍ਹੋ ਨੂੰ। ਮੈਂ ਕਿਹਾ ਹੁਣ ਇਹਨੂੰ ਪਹਿਲਾਂ ਪੱਕਾ ਕਰਕੇ ਫਿਰ ਪ੍ਰੈਸ ਕਰਦੀ ਹਾਂ। ਯੁਵਰਾਜ ਦੀ ਯੂਨੀਫਾਰਮ ਸੀਗੀ, ਇੱਕ ਗੁਰਦੀਪ ਦੀ ਪੈਂਟ ਸ਼ਰਟ ਸੀਗੀ। ਮੈਂ ਕਿਹਾ ਚਲੋ ਪਹਿਲਾਂ ਮਟਨ ਪੱਕੇ ਕਰ ਲਵਾਂ ਵੀ ਫਿਰ ਮੈਂ ਇਹਨਾਂ ਨੂੰ ਉਹ ਕਰ ਦੂੰਗੀ, ਫਿਰ ਖੂਨ ਦਾ ਡਰ ਨਹੀਂ ਰਹੂਗਾ ਜੀ। ਅਤੇ ਬਾਕੀ ਅੱਜ ਯੁਵਰਾਜ ਬਹੁਤ ਖੁਸ਼ ਸੀਗਾ ਜਿਵੇਂ ਕਿ ਦੱਸਿਆ ਤੁਹਾਨੂੰ ਮੈਂ, ਹੈ ਨਾ। ਉਹਦੀ ਪਹਿਲਾ ਸੈਕਸ਼ਨ 9th ਵਿੱਚ ਹੁਣ ਉਹ ਹੋ ਗਿਆ। ਕਲਾਸ ਦੇ ਪੰਜ ਪੰਜ ਮੁੰਡੇ ਸਾਰੇ ਉਹਨਾਂ ਨੇ ਅਲੱਗ ਅਲੱਗ ਕਰਕੇ ਸੀਗੇ ਜੀ ਬੱਚਿਆਂ ਨੂੰ, ਹੈ ਨਾ। ਵੀ ਵੱਡੇ ਹੋ ਕੇ ਤੁਹਾਨੂੰ ਪਤਾ ਆ ਉਮਰ 'ਚ ਬੱਚੇ ਸ਼ਰਾਰਤਾਂ ਵੀ ਬਹੁਤ ਜ਼ਿਆਦਾ ਕਰਨ ਲੱਗ ਜਾਂਦੇ ਨੇ, ਦੋਸਤੀਆਂ ਪਾਉਣ ਲੱਗ ਜਾਂਦੇ ਨੇ। ਫਿਰ ਉਹਨਾਂ ਨੇ ਸਾਰੇ ਪੰਜ ਪੰਜ ਚੇਂਜ ਕਰਕੇ ਸਾਰਿਆਂ ਨਾਲ ਅਲੱਗ ਜਿਹਾ ਹੋ ਗਿਆ ਸੀਗਾ। ਇਹਦਾ ਰੂਮ ਕਲਾਸ ਸੀਗੀ ਜਿਹੜੀ ਗਰਾਊਂਡ ਫਲੋਰ 'ਤੇ ਆ ਗਈ ਸੀ, ਅਤੇ ਬੱਚੇ ਬਾਕੀ ਉੱਪਰ ਸੀਗੇ, 3rd ਫਲੋਰ 'ਤੇ ਸੀ ਸ਼ਾਇਦ ਮੈਨੂੰ ਲੱਗਦਾ। ਅਤੇ ਇਹਨੂੰ ਮਿਲਣ 'ਚ ਵੀ ਪ੍ਰੋਬਲਮ ਆਉਂਦੀ ਸੀ ਬੱਚਿਆਂ ਨੂੰ ਜਿਵੇਂ, ਫਿਰ ਇਸ ਕਰਕੇ ਅੱਜ ਉਹਨਾਂ ਨੇ ਪਤਾ ਨਹੀਂ ਕਿਉਂ ਫੇਰ ਇਹਦੀ ਉਹੀ ਸੈਕਸ਼ਨ ਕਰਤੀ ਜੀ 'ਚ ਪਹਿਲਾਂ ਸੀਗਾ ਇਹ। ਪਤਾ ਨਹੀਂ ਕਿਸੇ ਬੱਚੇ ਨੇ ਹੋਰ ਚੇਂਜ ਕਰਵਾਈ ਆ, ਵੈਸੇ ਅਸੀਂ ਤਾਂ ਕਿਹਾ ਨਹੀਂ ਸੀਗਾ ਜੀ, ਹੁਣ ਆਪਣੇ ਆਪ ਉਹਨਾਂ ਨੇ ਕਰੀ ਆ। ਅਤੇ ਹੁਣ ਇਹ ਆ ਗਿਆ ਉਹੀ ਸੈਕਸ਼ਨ ਵਿੱਚ ਜਿੱਥੇ ਪਹਿਲਾਂ ਸੀਗਾ, ਜਿੱਥੇ ਆਪਣੇ ਪਿੰਡ ਦੇ ਬਾਕੀ ਸਾਰੇ ਬੱਚੇ ਵੀ ਹੈਗੇ ਨੇ ਮੁੰਡੇ, ਹੈ ਨਾ। ਚਲੋ ਨਾਲੇ ਤਾਂ ਹੋਮਵਰਕ ਵਗੈਰਾ ਕਲੈਕਟ ਕਰਨ 'ਚ ਵੀ ਵਧੀਆ ਠੀਕ ਰਹਿੰਦਾ ਇਹ, ਫਿਰ ਏਕੜ ਬੱਚਿਆਂ ਨੂੰ ਵੀ ਜਾਣ ਪਛਾਣ ਦੇ ਉਹੀ ਆ ਗਏ। ਯੁਵਰਾਜ ਨਾਲੋਂ ਵੱਧ ਮੈਨੂੰ ਖੁਸ਼ੀ ਆ, ਕਿਉਂਕਿ ਮੇਰੇ ਦਿਲ 'ਚ ਵੀ ਕਿਤੇ ਨਾ ਕਿਤੇ ਬਹੁਤ ਸੀਗਾ ਵੀ ਹਾਏ ਸੈਕਸ਼ਨ 'ਚ ਏਜ ਨਾ ਹੋਵੇ। ਪਤਾ ਨਹੀਂ ਕਿਉਂ ਮੈਨੂੰ ਵੀ ਜਿਹੜੀ ਸੈਕਸ਼ਨ ਸੀਗੀ ਵੀ ਉਹੀ ਹੋਵੇ ਪਹਿਲਾਂ ਤੋਂ ਹੀ। ਚਲੋ ਜੀ ਬਾਕੀ ਹੋ ਗਈ ਚੇਂਜ, ਹੈ ਨਾ। ਮੈਂ ਅਤੇ ਯੁਵਰਾਜ ਦੋਨੇ ਖੁਸ਼ ਹਾਂ। ਅਤੇ ਹੁਣ ਲਾ ਕੇ ਬਟਨ ਜੀ ਮੈਂ ਕਰਦੀ ਹਾਂ ਪ੍ਰੈਸ, ਫਿਰ ਬਣਾਉਂਦੇ ਆਪਾਂ ਖਾਣਾ। ਫੁਲਕੇ ਹੀ ਰਹਿ ਗਏ ਜੀ ਮੇਰੇ, ਆਟਾ ਮੇਰਾ ਰੈਸਟ ਲਈ ਛੱਡਿਆ ਹੋਇਆ, ਬਸ ਥੋੜ੍ਹਾ ਚਿਰ ਲਈ ਉਹ ਰੈਸਟ ਮਿਲ ਜੂਗੀ, ਉਸ ਤੋਂ ਬਾਅਦ ਬਸ ਮੈਂ ਫੁਲਕੇ ਬਣਾ ਕੇ ਫ੍ਰੀ ਹਾਂ, ਫਿਰ ਦੇਖਦੀ ਹਾਂ ਹੋਰ ਕੀ ਕੰਮ ਕਰਦੀ ਹਾਂ। ਮਿਲਦੀ ਹੈ ਜੀ, ਮੈਂ ਬਟਨ ਲਾ ਲਵਾਂ। ਤੇ ਮੈਂ ਤੁਹਾਨੂੰ ਨਾ ਹਨੀਤ ਦਾ ਰਿਟਰਨ ਗਿਫਟ ਤਾਂ ਦਿਖਾਉਣਾ ਹੀ ਭੁੱਲ ਗਈ, ਹੈ ਨਾ। ਹਨੀਤ ਨੇ ਰਿਟਰਨ ਗਿਫਟ ਦਿੱਤੇ ਸੀ ਬੱਚਿਆਂ ਨੂੰ, ਆਹ ਦੇਖੋ ਜੀ। ਇੱਕ ਸੀਗਾ ਇੱਦਾਂ ਬਣਿਆ ਹੋਇਆ, ਟੁਆਇਸ ਜਿਹਾ ਬਣਿਆ ਹੋਇਆ, ਅਤੇ ਵਿੱਚ ਇਹਦੇ ਹੈਗੇ ਨੇ ਕਲਰ, ਸਕੈਚ ਕਲਰ ਹੁੰਦੇ ਨੇ ਜਿਵੇਂ ਕਿ ਇਹ ਸੀਗਾ। ਅਤੇ ਬਾਕੀ ਡਾਇਰੀ ਸੀਗੀ,
पेन वगैरह बिच पाया हुआ बहुत सोहना देखो ये भी खाण पीण वाला समान सीगा जिहड़ा जिहड़ा तां युवराज नूं पसंद सीगे लेस कुरकुरे वह तो खा लिओ ने जिहड़े नहीं पसंद सीगे वह मैनू छड्ड के कहना मम्मा तुसीं खाओ। तो एक सीगी आ रेजर रेजर बनिया हुई ने बहुत सोहना पैकेट आ फ्रूट रेजर ने हाँ जी पाइनएप्पल बनिया हुआ मक्की दे छली जी बनी हुई एक ग्रिप्स जी पता नहीं की है चैरी है पता नहीं ग्रिप्स आ ये बने हुए ने। तो सी पैकिंग गिफ्ट फ्रंट कैमरे ना पुट्ठा आउंदा थैंक्स फॉर सेलिब्रेटिंग विद अस बहुत सोहना सीगा जी बनाया हुआ है ना बहुत बच्चों ने इंजॉय किया बच्चों ने तो यह जी खाण पीण की चीज़ तो यह जी चीज़ों का ज़्यादा शौक होंगे जी गिफ्ट वगैरह का है ना बच्चों ने होर तो की देखना होंगे ये वो गिफ्ट जो कि युवराज ने उस तरह रखे पे ने बस जी चीज़ उन्होंने जरूरत सी और लै ली जिमें हम दसिया बाकी उस तरह रखता मैं भी नहीं चक्या है मैं भी इदा ही सजाता इतने सोहना लगता सी पिया तो हूँ बना लग दी मैं फुलके तो आ मैं अपना मंजा मुंजा सारा कुछ अंदर बाल लिया पूरा कंबल भी रख लिया अपना कंबल मैं ये तवैरे पई सी लिटी दवाई लैके ना ये पै गई हजे भी गल चंगी तरह ठीक नहीं हूँ युवराज ने कहा भी होर लिया दे खुराक गोलियां खाई जाने जी कम करी जाने दवाई नाले चली जाता कम बस इदा ही आ हूँ देख दी एक दिन मेहंदी लाइनी है जी देखो वाइट वाइट वाल किन्ने दिखते ने बच्चे इतने इतने दिखते ने आ जगह तो इतने एक सेंटर से ज़्यादा आए हुए ने वैसे तो है नहीं नॉर्मली इतने ज़्यादा दिखते ने अज तो शक्ल भी मेरी बेशकल हुई पी है जी सवेर दिन मैं सिर तीन चार बार वैसे तो रबट पा ली हो जाने फिर निकल जाते हैं वो बाल वो किए हुए सी ना स्ट्रेट करे हुए थे वो करके तिलकी जाता कुत्त बटन वो बालों विच्चों तो मेहंदी मैं मंगा के रख ली जी अज हैगा की दिन अज सोमवार हूँ कल मंगलवार फिर नहीं लगनी हैगी जी बुधवार तो कम जा रहा देखती हूँ बुधवार को लाऊंगी कि उदों बाद लाइनी हूँ देखती हाँ जी नहीं करता है लाने नू भी कुछ मीह नाल फिर मौसम ठंडा जहा हो गया दोबारा लो जी ये अज अपनी अज की वीडियो तो हूँ आपडियो तो करते हैं इतने एंड वीडियो थोड़ी थोड़ी जी वधिया लगी हो लाइक करो शेयर करो चैनल तो नवे हो तो चैनल सबसक्राइब करो लाइक कर दिया करो जी तो शेयर भी कर दिया करो वीडियो मिलते हैं जी एक होर नवी वीडियो ओके जी बाय टेक केयर।